ਵਾਹਿਗੁਰੂ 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 ਹਾਂ ਵਾਹਿਗੁਰੂ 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 ਹਾਂ ਵਾਹਿਗੁਰੂ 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 ਤੇਰਾ ਸਭ ਸਦ ਸਭ ਰਚਨਾ ਵਾਹਿਗੁਰੂ ਤੇਰਾ ਸਭ ਸਦਕਾ ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ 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 ਸੱਜਣ ਸੁਆਮੀ ਮੋਰਾ ਮਿੱਠ ਬੋਲੜਾ ਜੀ ਮਿੱਠ ਬੋਲੜਾ ਹਰ ਸੱਜਣ ਸਹਿਜ ਸੁਭਾਏ ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ ਸੱਜਣ ਸੱਚਾ ਪਾਤਸ਼ਾਹ ਸਿਰਸਾਹਾਂ ਦੇ ਸਾਹੋ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਖ ਮਹੱਲਾ ਪੰਜਵਾ ਆਗੇ ਸੁਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਤ ਬਣਾਏ ਫਿਰ ਡੋਲਤ ਕਤਹੂੰ ਨਾਹੀ ਆਗੇ ਸੁਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਤ ਬਣਾਏ ਫਿਰ ਡੋਲਤ ਕਤਹੂੰ ਨਾਹੀ ਸਾਚੇ ਸਾਹਿਬ ਸਿਉ ਮਨ ਮਾਨਿਆ ਹਰ ਸਰਬ ਨਿਰੰਤਰ ਜਾਣਿਆ ਰਹਾਉ ਸਭ ਜੀ ਤੇਰੇ ਦਿਆਲਾ ਆਪਣੇ ਭਗਤ ਕਰੇ ਪਤਪਾਲਾ ਅਚਰਜ ਤੇਰੀ ਵਡਿਆਈ ਨਿਤ ਨਾਨਕ ਨਾਮ ਧਿਆਈ ਸਭ ਜੀ ਤੇਰੇ ਦਿਆਲਾ ਆਪਣੇ ਭਗਤ ਕਰੇ ਪਤਪਾਲਾ ਅਚਰਜ ਤੇਰੀ ਵਡਿਆਈ
ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੌੜੀ ਸੁਖਮਣੀ ਮਹੱਲਾ ਪੰਜਵਾ, ਸਲੋਕ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਦਿਗੁਰੇ ਨਮੇ, ਜੁਗਾਦਿਗੁਰੇ ਨਮੇ, ਸਤਿਗੁਰੇ ਨਮੇ, ਸ੍ਰੀ ਗੁਰਦੇਵ ਜੀ ਨਮੇ। ਅਸ਼ਟਪਦੀ ਸਿਮਰ ਸਿਮ ਸਿਮ ਸੁਖ ਪਾਵੋ, ਕਲ ਕਲੇ ਤਨ ਮਹਿ ਮਟਾਵੋ। ਸਿਮਰ ਜਾਸ ਸੰਬਰ ਏਕੈ, ਨਾਮ ਜਪਤ ਅਗਨੰਤ ਅਨੇਕੈ। ਬੇਰ ਪ੍ਰਾਂਤ ਸਿਮਰਤ ਸਰਦਾਖਰ, ਕਿਨ ਰਾਮ ਨਾਮ ਇੱਕ ਅੱਖਰ। ਕਿਨਕਾ ਏਕ ਜਸ ਜੀਵ ਸਾਵੈ, ਤਾਂ ਕਿ ਮਹਿਮਾ ਗਨੀ ਨਾ ਆਵੈ। ਕਾਂਖੀ ਏਕੈ ਦਸ ਤੁਹਾਰੋ, ਨਾਨਕ ਗੁਣ ਸੰਗ ਮਹਿ ਉਧਾਰੋ। ਸੁਖਮਣੀ ਸੁਖ ਅਮਰਤ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸਰਾਮ ਰਹਾਓ। ਪ੍ਰਭਕੈ ਸਿਮਰਨ ਗੁਰਬਨ ਵਸੈ, ਪ੍ਰਭਕੈ ਸਿਮਰਨ ਦੁਖ ਜਮ ਨਸੈ। ਪ੍ਰਭਕੈ ਸਿਮਰਨ ਕਾਲ ਪਰ ਹਰੈ, ਪ੍ਰਭਕੈ ਸਿਮਰਨ ਦੁਸ਼ਮਣ ਕਰੈ। ਪ੍ਰਭ ਸਿਮਰਤ ਕਿਛ ਬਿਘਨ ਨ ਲਾਗੈ, ਪ੍ਰਭਕੈ ਸਿਮਰਨ ਅੰਜਨ ਜਾਗੈ। ਪ੍ਰਭਕੈ ਸਿਮਰਨ ਭਉ ਨ ਵਿਆਪੈ, ਪ੍ਰਭਕੈ ਸਿਮਰਨ ਦੁਖ ਨ ਸੰਤਾਪੈ। ਪ੍ਰਭਕੈ ਸਿਮਰਨ ਸਾਧ ਕੇ ਸੰਗ, ਸਰਬ ਨਿਧਾਨ ਨਾਨਕ ਹਰਿ ਰੰਗ। ਪ੍ਰਭਕੈ ਸਿਮਰਨ ਰਿਤ ਸਿਧ ਨਾ ਨਿਦ, ਪ੍ਰਭਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭਕੈ ਸਿਮਰਨ ਜਪ ਪੂਜਾ, ਪ੍ਰਭਕੈ ਸਿਮਰਨ ਵਿਸੈ ਦੂਜਾ। ਪ੍ਰਭਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭਕੈ ਸਿਮਰਨ ਦਰਗਹਿ ਮਾਨੀ। ਪ੍ਰਭਕੈ ਸਿਮਰਨ ਹੋਏ ਸਫਲਾ, ਪ੍ਰਭਕੈ ਸਿਮਰਨ ਸੋ ਫਲ ਫਲਾ। ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾਂ ਕੇ ਲਾਗੋ ਪਾਏ। ਵਾ ਸਿਮਰੈ ਵਸੈ ਹਰਿ ਮੇਰੈ, ਸੰਤ ਕਿਰਪਾ ਤੇ ਅੰਦਿਨ ਜਾਗ। ਨਾਨਕ ਸਿਮਰਨ ਪੂਰੇ ਭਾਗ, ਪ੍ਰਭਕੈ ਸਿਮਰਨ ਕਾਰਜ ਪੂਰੈ। ਪ੍ਰਭਕੈ ਸਿਮਰਨ ਕਬੂ ਨ ਝੂਰੈ, ਪ੍ਰਭਕੈ ਸਿਮਰਨ ਹਰਿ ਗੁਣ ਬਾਣੀ। ਪ੍ਰਭਕੈ ਸਿਮਰਨ ਸਹਿਜ ਸਮਾਨੀ, ਪ੍ਰਭਕੈ ਸਿਮਰਨ ਨਿਰਜਲ ਆਸਨ। ਪ੍ਰਭਕੈ ਸਿਮਰਨ ਕਮਲ ਵਿਗਾਸਨ, ਪ੍ਰਭਕੈ ਸਿਮਰਨ ਅਨਹਦ ਚੁਨਕਾਰ। ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ, ਸਿਮਰੇ ਸਹਿਜ ਨੂੰ ਸੋ ਪ੍ਰਭ ਜੀਆ। ਨਾਨਕ ਤਿਨ ਜਪ ਸਰਨੀ ਪਿਆ, ਹਰ ਸਿਮਰਨ ਕਰ ਭਗਤ ਪ੍ਰਕਾਏ। ਹਰ ਸਿਮਰਨ ਲਗ ਬੇਦ ਪਾਏ, ਹਰ ਸਿਮਰਨ ਪੈ ਸਤ ਜਪਤੀ ਦਾਤੇ। ਹਰ ਸਿਮਰਨ ਨੀਤ ਜਮ ਕੁੰਡ ਜਾਤੇ, ਹਰ ਸਿਮਰਨ ਧਾਰੀ ਸਭ ਧਰਨਾ। ਸਿਮਰ ਸਿਮਰ ਹਰ ਕਾਰਨ ਕਰਨਾ, ਹਰ ਸਿਮਰਨ ਕਿਉ ਸਗਲ ਅਕਾਰ। ਹਰ ਸਿਮਰਨ ਮੈਂ ਆਪ ਨਿਰੰਕਾਰ, ਕਰ ਕਿਰਪਾ ਜਿਸ ਆਪ ਬੁਝਾਇਆ। ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇ, ਸੰਗ ਸਹਾਈ। ਜਹਾਂ ਮਹਾਂ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਹਿ ਉਧਾਰੀ। ਅਨਕ ਪਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਕਨੇਰੇ। ਸਗਲ ਸ੍ਰਿਸ਼ਟੀ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋ ਸੁਖੀਆ। ਲਾਖ ਕਰੋਰੀ ਬੰਧ ਨ ਪਰੈ, ਹਰ ਕਾ ਨਾਮ ਜਪਤ ਨ ਤਰੈ। ਅਨਕ ਮਾਇਆ ਰੰਗ ਦਿਖ ਨਾ ਬੁਝਾਵੈ, ਹਰ ਕਾ ਨਾਮ ਜਪਤ ਅੰਗਾਵੈ। ਜਹ ਮਾਰਗ ਏ ਜਾਤ ਅਕੇਲਾ, ਤੈ ਹਰ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ। ਛੂਟਸ ਨਾਹੀ ਕੋਟ ਲਖਵਾਹੀ, ਨਾਮ ਜਪਤੈ ਪਾਰ ਕਰਾਹੀ। ਅਨਕ ਵਿਘਨ ਜਹ ਆਏ ਸੰਗਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਅਨਕ ਜਿਉਣ ਜਨਮੈ ਮਰ ਜਾਮ,
ਨਾਮ ਜਪਤ ਪਾਵੈ ਬਸਰਾਮ। ਹੋ ਮੈਲਾ ਮਲ ਕਬੂ ਨ ਧੋਵੈ, ਹਰ ਕਾ ਨਾਮ ਕੋਟ ਪਵ ਖੋਵੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧਕ ਸੰਗ। ਜੈ ਮਾਰੇ ਕੈ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਮਹਾ ਸੰਗ ਤੋਸਾ। ਜਹ ਪੈਂਡੇ ਮੈਂ ਅੰਧ ਗਵਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾ ਪੰਥ ਤੇਰੇ ਕੋ ਸਿਆਨੂ, ਹਰ ਕਾ ਨਾਮ ਤਹਿ ਨਾਲ ਪਛਾਨੂ। ਜਹਾ ਮਾਂ ਭਿਆਨ ਤਬ ਤਬੋ ਕਾਮ, ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਜਹਾ ਤ੍ਰਿਖੈ ਮਨ ਤੁਜੇ ਅਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਵਰਖੈ। ਭਗਤ ਜਨਾ ਕੇ ਵਰਤਨ ਨਾਮ, ਸੰਤ ਜਨਾ ਕੇ ਮਨ ਵਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਕਤ ਸਾਧਕ ਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀ ਨੋ ਦਾਨ। ਮੰਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੇ ਬੇਰ ਤੁ ਵੇਖੈ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਜੇ ਹਰ ਹਰ ਦੇਵਾ। ਹਰ ਹਰ ਜਨ ਕੈ ਮਾਲਕ ਜੀਨਾ, ਹਰ ਤਨ ਜਨ ਕੋ ਆਪ ਵਦੀਨਾ। ਹਰ ਹਰ ਜਨ ਕੀ ਓਟ ਸਤਾਣੀ, ਹਰ ਪ੍ਰਤਾਪ ਜਨ ਅਵਰ ਨ ਜਾਣੀ। ਓਤ ਓਤ ਜਨ ਹਰ ਰਸ ਰਾਤੈ, ਸੁਨ ਸਮਾਧ ਨਾਮ ਰਸ ਮਾਤੇ। ਆਠ ਪੈਰ ਜਤ ਬਾ ਕਰੈ, ਨਾਨਕ ਜਨ ਸੰਗ ਕੀਤੈ ਤਰੈ। ਪਾਰ ਜਾਤੇ ਹੋ ਹਰ ਕਾ ਨਾਮ, ਕਾਮ ਤੇਨ ਹਰ ਗੁਣ ਗਾਮ। ਸਭ ਤੇ ਜਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ, ਜੈ ਪ੍ਰਸਾਦ ਤੇਰਾ ਪ੍ਰਤਾਪ। ਰੇ ਮਨ ਮੂੜ ਤੁਮ ਤਾਂ ਕੋ ਜਾਪ, ਜਹ ਪ੍ਰਸਾਦ ਤੇ ਕਾਰਜ ਪੂਰੈ, ਤਿਸੈ ਜਾਨ ਨ ਸਦਾ ਹਜੂਰੈ। ਜਹ ਪ੍ਰਸਾਦ ਤੋ ਪਾਵੈ ਸਾਚ, ਰੇ ਮਨ ਸਾਧੁ ਕੈ ਸੰਗ ਮਹਾ ਪ੍ਰੀਤ। ਸਾਧ ਸੰਗ ਕਿਸੋ ਨਹੀਂ ਵੈਰ, ਸਾਧ ਕੇ ਸੰਗ ਨ ਬਿਗੈ ਪੈਰ। ਸਾਧ ਕੇ ਸੰਗ ਨਹੀਂ ਕੋ ਮੰਦਾ, ਮਾਝੇ ਸਤ ਸੰਗ ਪਾਰ ਬ੍ਰਹਮ ਤਿਨ ਲਾਗਾ ਰੰਗ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧਨ ਧਨ। ਕਈ ਕੋਟ ਖਾਣੀ ਔਰ ਖੰਡ, ਕਈ ਕੋਟ ਆਕਾਸ ਬ੍ਰਹਮੰਡ। ਕਈ ਕੋਟ ਹੋਏ ਅਵਤਾਰ, ਕਈ ਜੁਗਤ ਕਿੰਨਾ ਵਿਸਥਾਰ। ਕਈ ਵਾਰ ਪਰਸ ਪ੍ਰਸਾਰ, ਸਦਾ ਸਦਾ ਕੇ ਕੰਕਾਰ। ਕਈ ਕੋਟ ਕਿੰਨੇ ਬਭਾਂਤ, ਪ੍ਰਭ ਦੇ ਹੋਏ ਬ੍ਰਹਮੈ ਸਮਾਤ। ਕਾਂਤਾ ਅੰਤ ਨ ਜਾਣੇ ਕੋਈ, ਆਪੇ ਆਪ ਨਾਨਕ ਸੋਏ। ਕਈ ਕੋਟ ਪਾਰ ਮੁਕੇ ਦਾਸ, ਤਿਨ ਹੋ ਸਮ ਆਤਮ ਪ੍ਰਗਾਸ। ਕਈ ਕੋਟ ਤਤ ਕੇ ਬੇਤੇ, ਸਦਾ ਨਿਆਰੋ ਏਕੋ ਨੇਤਰ। ਕਈ ਕੋਟ ਰਾਮ ਰਸ ਜੀਵੈ, ਅਮਰ ਭਏ ਸਾ ਸਦਗੀ ਜੀਵੈ। ਸਵਾਸ ਸਮਾਰੇ ਨਾਨਕ ਹੋਏ, ਪਰਮੇਸ਼ਰ ਕੇ ਪਿਆਰੇ। ਸਲੋਕ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਤਪਤ ਤਰਾਵੈ। ਪ੍ਰਭਾਵੇ ਬਿਨ ਸਾਸ ਤੇ ਰਾਖੈ, ਪ੍ਰਭਾਵੇ ਤਾਂ ਹਰ ਗੁਣ ਭਾਖੈ। ਪ੍ਰਭਾਵੇ ਤਾਂ ਭਗਤ ਉਦਾਰ, ਆਪ ਕਰੇ ਆਪਨ ਵਿਚਾਰ। ਸੁਹਾ ਸਿਰਾਂ ਕਾ ਆਪ ਸਵਾਮੀ, ਖੇਲੈ ਵਿਖਸੇ ਅੰਤਰ ਜਾਮੀ। ਜੋ ਭਾਵੇ ਸੋਈ ਹੋਏ, ਨਾਨਕ ਦੂਜਾ ਅਵਰ ਨ ਟੋਏ। ਅਵਨੂੰ ਸਾ ਸੰਗ ਜੇ ਪਾਵੈ, ਉਸ ਸਥਾਨ ਤੇ ਬਹੁਤ ਨ ਆਵੈ। ਇਹ ਸੰਗ ਜੋ ਜਲ ਮੈਂ ਜਲ ਆਏ ਕਟਾਨਾ, ਗੁਰੂ ਜੋਤੀ ਸੰਗ ਗੁਣ ਦਾ ਅਗਿਆਨ।
ਹਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਵਸਾਵੇ, ਨਾਨਕ ਇਹਾਂ ਮੁਕਤ ਆਗੇ ਸੁਖ ਪਾਵੇ, ਤਨ ਮੰਤਾ ਹੋਏ ਕਿਆ ਕਰਵਾਵੇ, ਰਹਿ ਸਾਮਾਨ ਕੁਛ ਸੰਗ ਨਾ ਜਾਵੇ, ਗੋਲਚ ਕਰਮਾ ਨੂੰ ਧਰਮ ਰਾਏ ਤਿਸ ਕਰੇ ਖੁਆਰੀ, ਗੁਰ ਪਰਸਾ ਜਾ ਕੇ ਮਿਟੇ ਬਮਾਨ, ਸੋ ਜਨ ਨਾਨਕ ਦਰਗੇ ਪਰਵਾਨ, ਕੋਟ ਕਰਮ ਕਰੇ ਔਰ ਧਾਰੇ, ਧਰਮ ਪਾਵੇ ਸਗਲੇ ਵੇ ਤਾਰੇ, ਅਨਕ ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ, ਅਨਕ ਯਤਨ ਕਰ ਆਤਮ ਨਿਦਰਾਵੇ, ਆ ਦਰਗਾਹ ਕੋ ਕੈਸੇ ਗਵੇ, ਆਪਸ ਕੋ ਜੋ ਭਲਾ ਕਹਾਵੇ, ਜਿਸੇ ਭਲਾਈ ਨਿਕਟ ਨ ਆਵੇ, ਸਰਬ ਕੀ ਰੀਣ ਰਾਜੈ, ਸੁਪਨ ਮਨੋਰਥ ਵਿੱਚੇ ਸਭ ਕਾਜੈ, ਨਾਮ ਰੰਗ ਸਰਬ ਸੁਖ ਹੋਏ, ਬਿਡਭਾਗੀ ਕਿਸੇ ਪ੍ਰਾਪਤ ਹੋਏ, ਕਰਨਕ ਰਾਵਣ ਆਪੇ ਆਪ, ਸਦਾ ਸਭ ਪ੍ਰਭ ਸੋਏ, ਜੋ ਕੁਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭ ਹੁੰਕੇ ਸੰਗ, ਬੁੱਝੇ ਦੇਖੇ ਕਰੇ ਵਿਵੇਕ, ਆਪੇ ਏਕਤਾ, ਸੰਤ ਕੇ ਦੁਖੀ ਕੀ ਜੜ ਕੁਛ ਨਾਹੀ, ਆਪਨ ਬੀਜ ਆਪੇ ਹੀ ਖਾਹੇ, ਸੰਤ ਕੇ ਦੁਖੀ ਕੋ ਅਵਰ ਨ ਰੱਖਣ ਹਾਰ, ਨਾਨਕ ਸੰਤ ਭਾਵੇ ਤਾਂ ਲਏ ਉਬਾਰ, ਸੰਤ ਕੇ ਦੁਖੀ ਇਉਂ ਬਲ ਲਾਏ, ਜਿਉ ਜਲ ਬਿਉਨ ਮਛਲੀ ਭੁੱਲਾ ਕਾਹੇ ਤੇਰੇ ਅਜਾਨ, ਕੌਣ ਵਸਤ ਆਏ ਤੇਰੇ ਸੰਗ, ਲਪਟ ਰਹੇ ਰਸ ਲੋਭੀ ਪਤੰਗ, ਚਰਨ ਸਾਲ ਕੇ ਧੋਏ ਧੋਏ ਪੀਓ, ਹਰ ਪ੍ਰਸਾਦ ਕੋ ਆਪਣਾ ਕੀਓ, ਸਾਧਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਪਰ ਨੈਣਾ ਪਾਏ, ਸਭ ਕੁਛ ਦਿਸੇ ਨੂੰ ਕਰਨੇ ਹਾਂ ਯੋਗ, ਇਸ ਦਿਨ ਦੂਸਰ ਹੋਏ ਨਾ ਚੰਦਨ, ਸਦਾ ਸਦਾ ਦਿਨ ਰਹਿਣੀ ਸਭ ਤੇ, ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਮਨ ਹੋ ਨਰਾਵ, ਮਨ ਸਾ ਪੂਰਨ ਸਰਨਾ ਜੋਗ, ਜੋ ਕਿਰਪਾਇਆ ਸੋਈ ਹੋਗਾ, ਹਰਨ ਭਨ ਜਾ ਕਾ ਨੇਤਰ ਭੋਰ, ਤਿਸ ਕਾ ਮੰਤਰ ਨਾ ਜਾਣੈ ਹੋਰ, ਆਨੰਦ ਰੂਪ ਮੰਗਲ ਸਦ ਜਾ ਕਹਿ, ਸਰਬ ਥੋਕ ਸੁਣੀਐ ਘਰ ਤਾ ਕਹਿ, ਰਾਜ ਮਹਿ ਰਾਜ ਜੋਗ ਮੈਂ ਜੋਗੀ, ਤਪ ਮਹਿ ਤਪੀ ਸਰ ਗ੍ਰਹਿ ਤੁਮ ਮਹਿ ਭੋਗੀ, ਧਿਆਏ ਧਿਆਏ ਭਗਤੇ ਸੁਖ ਪਾਇਆ, ਨਾਨਕ ਤਿਸ ਪੁਰ ਕਾ ਕੀ ਨੇ ਅੰਤ ਨਾ ਪਾਇਆ, ਜਾਗੀ ਲੀਲਾ ਕੀ ਮਿਤਨਾਏ, ਸਗਲ ਦੇਵ ਹਾਰੀ ਵਗਾਏ, ਪਿਤਾ ਕਾ ਜਨਮ ਕਹਿ ਜਾਣੇ ਪੂਤਾ, ਸਗਲ ਪ੍ਰੋਈ ਆਪਣੇ ਸੋਤਾ, ਸਮਤ ਗਿਆਨ ਧਿਆਨ ਜਿੰਦੇ, ਜਿੰਦਾਸ ਨਾਮ ਤਿਆਵੇ ਸੇ, ਦੇਵ ਗੁਣ ਮੈਂ ਜਾ ਕੋ ਪਰਮਾਏ, ਜਨਮ ਰਹਿ ਗੜਿਆਵੇ ਜਾਏ, ਓਚ ਨੀਚ ਜਿਸ ਗਏ ਅਸਥਾਨ, ਜੈਸਾ ਜਨ ਆਵੇ ਤੈਸਾ ਨਾਨਕ ਜਾਨ, ਨਾ ਨਾ ਰੂਪ ਨਾ ਨਾ ਜਾ ਕੀ ਰੰਗ, ਨਾ ਨਾ ਬੇ ਕਰੇ ਕਰੰਗ, ਨਾ ਨਾ ਬਿਰਗੀ ਨੋ ਬਿਰਤਾਰ, ਪ੍ਰਭ ਨਾ ਸੀ ਕੰਕਾਰ, ਨਾ ਨਾ ਜੰਤ ਕਰੇ ਜਨਮਾਇ, ਪੂਰੇ ਪੂਰ ਸਭ ਠਾਇ, ਨੀ ਅਗਮ ਗੁਜ ਪ੍ਰਭ ਨਿਰਬਾਨੀ, ਨਿਰਾਹਾ ਨਿਰਵੈਰ ਸੁਖਦਾਈ, ਤਾਂ ਕੀ ਕੀਮਤ ਕਿਨੇ ਨਾ ਪਾਇ, ਅਨਕ ਭਗਤ ਬੰਦਨ ਨਿਤ ਕਰੈ, ਚਰਨ ਕਮ ਹਿਰਦੈ ਸਿਮਰੈ ਨਿਆਰਾ, ਬਹੁ ਬਿਆਨ ਤੂੰ ਤੇ ਉਚਾ ਨਾਨਕ, ਆਪ ਸੁਖ ਆਪੇ ਬਹੁ ਉਚਾ, ਜੈ ਆਪ ਜੋ ਪ੍ਰਪੰਚ ਕਾਰ, ਤੇ ਗੁਰੂ ਮੈਂ ਕੀਨੋ ਮਿਲਤਾ, ਪਾਪ ਤੇ ਭਈ ਕਾਵਤ, ਕੂ ਨਰਕ ਕੂ ਸੁਰਗ ਬੈਸ਼ਾਵਤ, ਆ ਜਾਲ ਮਾਇਆ ਜੀ ਜਾਲ, ਮੈਂ ਮੋਹ ਪਰਮ ਤੈ ਪਾਵਰ, ਸਭ ਜੋਤ ਮੈਂ ਜਾ ਕੀ ਜੋਤ ਉਤਾਰਿਓ, ਸੁਆਮੀ ਔਰ ਪੋਤਾ, ਗੁਰ ਪ੍ਰਸਾਦ ਤੁਮ ਕਾ ਨਾਸ, ਨਾ ਤਿਨ ਮੈਂ ਉਬਸਾਸ, ਸੰਤ ਜਨਾ ਕਾ ਪੇਖ ਸੰਗ, ਸੁਣਾਏ
ਸੁੰਦਰ ਚਤੁਰ ਤਤ ਕਾ ਬੇਤਾ ਸਾਮ ਦਰਸੀ ਟੇਤਾ ਏ ਫਲ ਤਿਜਨ ਕਾ ਮੁਖ ਭਣੇ ਗੁਰੂ ਨਾਨਕ ਨਾਮ ਬਚਨ ਮਨ ਸੁਣੇ ਹੋ ਨਿਦਾਨ ਜਪੈ ਮਨ ਕੋਏ ਸਭ ਜੁਗ ਮਹਿ ਤਾਂ ਕੀ ਗਤ ਹੋਏ ਗੁਣ ਗੋਬਿੰਦਾ ਨਾਮ ਤਨ ਬਾਣੀ ਸਿਮਰਤ ਸਾਤਰ ਵੇਦ ਬਖਾਣੀ ਸਗਲ ਮਤਾਂਤ ਕੇਵਲ ਹਰ ਨਾਮ ਗੋਬਿੰਦ ਭਗਤ ਕੈ ਮਨ ਬਿਸਰਾਮ ਕੋਟ ਅਪਰਾਧ ਸਾਧ ਸੰਮਿਟੈ ਸੰਤ ਕਿਰਪਾ ਤੇ ਜਮਦੇ ਛੋਟ ਜਾ ਕੈ ਮਸਤ ਕਰਮ ਪ੍ਰਪਾਈ ਸਾਧ ਸ਼ਰਨ ਨਾਨਕ ਤੇ ਆਇ ਜਿਸ ਮਨ ਵਸੈ ਸੁਨੇ ਲੈ ਪ੍ਰੀਤ ਤੇ ਜਨ ਆਵੈ ਹਰ ਪ੍ਰਵਚੀਤ ਜਨਮ ਮਨਤਾ ਕਾ ਦੁਖ ਨਿਵਾਰੈ ਦੋ ਲਭ ਦੇ ਤਤਕਾਲ ਉਦਾਰੈ ਨਿਰਮਲ ਸੁਭਾ ਮਨਤਾ ਕੀ ਬਾਣੀ ਏਕ ਨਾਮ ਮਨ ਮਹਿ ਸਮਾਨੀ ਦੁਖ ਰੋ ਬਿਨਸੇ ਮੈਂ ਪਰਮਾ ਸਾ ਨਾਮ ਨਿਰਮਲਤਾ ਕੀ ਕਰਮਾ ਸਭ ਤੇ ਊਚ ਤਾ ਕੀ ਸੁਭਾ ਬਣੀ ਨਾਨਕੇ ਗੁਣ ਨਾਮ ਸੁਖ ਮਣੀ ਦੁਖ ਰੋਗ ਬਿਨਸੇ ਮੈਂ ਪਰਮਾ ਸਾਧ ਨਾਮ ਨਿਰਮਲਤਾ ਕੇ ਕਰਮ ਸਭ ਤੇ ਊਚ ਤਾ ਕੀ ਸੁਭਾ ਬਣੀ ਨਾਨਕੇ ਗੁਣ ਨਾਮ ਸੁਖ ਮਣੀ ਸੁਖ ਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕਹਿ ਮਨ ਬਿਸਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹਲਾ ਤੀਜਾ ਆਨੰਦ ਏਕੋ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ ਰਾਗ ਰਤਨ ਪਰਿਵਾਰ ਭਰੀਆਂ ਸ਼ਬਦ ਗਾਵਣੀ ਆਈਆਂ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜੀ ਵਸਾਇਆ ਕਹੇ ਨਾਨਕ ਗੁਣਤ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਾਰਨ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨ ਸਭਨਾ ਮਲਾ ਸਮਰਾ ਸੁਆਮੀ ਸੋ ਕਿਉਂ ਮਨੋ ਵਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਹੈ ਸੋ ਪਾਵੇ ਸਦਾ ਸਿਵ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕਹਿ ਮਨ ਵਸਿਆ ਵਾਜੀ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਹੀਆ ਕਰ ਸ਼ਾਂਤ ਸੁਖ ਮਨਾਇ ਵਸਿਆ ਜਿਸ਼ਾ ਸਾਹਿਬ ਕੋ ਜਾਈਆ ਸਦਾ ਕੁਰਬਾਨ ਕੀਤਾ ਗੁਰਬਿਟਾ ਹੋ ਜਿਸ ਦੀਆਂ ਇਹ ਵਡਿਆਈ ਆ ਕਹੇ ਨਾਨਕ ਸੁਣੂ ਸੰਤੋ ਸ਼ਬਦ ਰੋ ਪਿਆਰ ਸਾਚਾ ਨਾਮ ਮੇਰਾ ਆਧਾਰ ਵਾਜੇ ਪੰਜ ਸ਼ਬਦ ਕਰ ਸਪਾਗੈ ਕਰ ਸਪਾਗੈ ਸ਼ਬਦ ਵਾਜੇ ਕਲਾ ਜਿਤ ਘਰ ਤਾਰੀਆ ਪੰਚ ਦੋ ਤਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕਹਿ ਲਾਗੀ ਕਹਿ ਨਾਨਕ ਤੈ ਸੁਖ ਹੁਆ ਹਿਤਕਾਰੀ ਅਨਹਦ ਵਾਜੀ ਆਨੰਦ ਸੁਣੋ ਵਡ ਪਾਕੀ ਹੋ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾਪੀ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣ ਸੁਣ ਤੇ ਪੁਨੀਤ ਕਹਿਤੀ ਪਵਿਤ ਸਤਿਗੁਰ ਰਹਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੀ
ਵਾਜੀ ਅਨਹਦ ਤੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਏਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰਿਸ਼ ਭਗਵਤੀ ਪਾਤਸ਼ਾਹ ਦਸਵੇਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਨੇ ਤੇ ਆਏ ਵਿਰੰਗਦ ਬੁੱਧਿ ਅਮਰਦਾਸ ਰਾਮਦਾਸੇ ਮੇ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰਾਉ, ਸ੍ਰੀ ਹਰਿ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਨਿ ਰਖਿ ਸਭ ਦੁਖ ਜਾਇ। ਤੇਗ ਬਹਾਦਰ ਸਿੰਘ ਕਾ ਮਨ ਜਾਵੇ, ਧਾਇ ਸਾਹਿਬ ਥੈਮਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਹਿਬ ਥੈਮਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋ ਧੰਨ ਧੰਨ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਤਰ ਖਾਲਸਾ ਸਾਹਿਬ ਗੁਰੂ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਟੀਆਂ ਜਪੀਆਂ ਤਪੀਆਂ ਜਿਹਨਾਂ ਨਾਮ ਜਪਿਆ ਵੰਡ ਕੇ ਛਕਿਆ ਦੀਪ ਜਲਾਈ ਤੇ ਗਵਾਹ ਦੇਖ ਸੁਣ ਕੇ ਅਮਲ ਕੀਤਾ ਇਹਨਾਂ ਪਿਆਰਿਆਂ ਸਿੱਖਿਆ ਦੀ ਕਮਾਈ ਦਾ ਧਿਆਤਰ ਖਾਲਸਾ ਸਾਹਿਬ ਗੁਰੂ ਜੀ ਵਾਹਿਗੁਰੂ। ਜਿਹਨਾਂ ਸਿੰਘਾਂ ਸਿੰਘਰੀਆਂ ਨੇ ਧਰਨੇ ਸੀ ਦਿੱਤੇ ਬੰਦ ਬੰਦ ਕਟਵਾਏ, ਮੁਕਰੀਆਂ ਲੁਹਾਈਆਂ ਜਲਦੀਆਂ ਤੇ ਚੜਿਤਾ ਨਾਰਿਆਂ ਨਾਲ ਜੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮਣੀ ਹਾਰੇ ਆ, ਸਿੱਖੀ ਗੇਸਾਂ ਤੋਂ ਵਾਸਾਂ ਸੰਤ ਨਿਭਾਏ, ਇਹਨਾਂ ਪਿਆਰਿਆਂ ਸਿੱਖਿਆ ਦੀ ਕਮਾਈ ਦਾ ਧਿਆਤਰ ਖਾਲਸਾ ਸਾਹਿਬ ਗੁਰੂ ਜੀ ਵਾਹਿਗੁਰੂ। ਕਿਰਪਾ ਹੋਈ ਪਾਠੀ ਸਿੰਘਾਂ ਦੁਆਰਾ ਜਾਪ ਕਰਕੇ ਮਹਾਰਾਜ ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਹੋ ਕਰਕੇ ਨਿਰਵਿਘਨਤਾ ਸਹਿਤ ਭੋਗ ਪਏ ਨੇ, ਸੰਪੂਰਨਤਾ ਹੋਈ। ਸਤਿਗੁਰੂ ਜੀ ਆਪ ਜੀ ਦੇ ਚਰਨਾਂ ਕਮਲਾਂ ਪਾਸ ਅੰਮ੍ਰਿਤ ਵੇਲੇ ਤੋਂ ਦੀਵਾਨ ਸਜਾਉਂਦੇ ਹਾਂ, ਦਰਸ਼ਨ ਦਿਦਾਰੇ ਕਰਦੇ ਹਾਂ, ਹਾਜ਼ਰੀ ਭਰਦੇ ਹਾਂ ਮਹਾਰਾਜ ਆਪ ਜੀ ਦੇ ਚਰਨਾਂ ਵਿੱਚ। ਮਹਾਰਾਜ ਸੰਗਤਾਂ ਪਾਸੋਂ ਸਰਵਣ ਕਰਦੇ ਹਾਂ, ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਤਰੁੱਟੀਆਂ ਮੰਨਦੀਆਂ ਗਏ ਹਾਜ਼ਰੀਆਂ ਹੋ ਜਾਇਆ ਕਰਦੇ, ਜਾਣ ਬੱਚੇ ਸਮਝ ਕੇ ਮੁਆਫ ਕਰ ਦੇਣਾ। ਅਗਾਂਹ ਵਾਸਤੇ ਸਮਾਤ ਬਖਸ਼ੀ ਕਰਨੀ, ਬੜੀ ਸੁਣੀ ਗੁਰਬਾਣੀ ਸੇਵਾ ਸੰਭਾਲ ਸੁਖ ਕਰਕੇ ਸੱਚਖੰਡ ਵਿਖੇ ਪ੍ਰਵਾਨ ਕਰਨੇ, ਗੁਰਬਾਣੀ ਦਾ ਮਹਾਨ ਆਤਮਕ ਫਲ ਆਪ ਜੀ ਨੇ ਦੋਨਾਂ ਬੱਚਿਆਂ ਤੇ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਰੂਪੰਦਰ ਬਖਸ਼ਿਸ਼ ਕਰਨਾ। ਮਹਾਰਾਜ ਕਿਰਪਾ ਕਰਕੇ ਨਵੇਂ ਪਿੰਡਿਆਂ ਤੇ ਮਾਰਗ ਤੇ ਮਹਾਰਾਜ ਗ੍ਰਸਤ ਜੀਵਨ ਦੇ ਉੱਤੇ ਪ੍ਰਵੇਸ਼ ਕੀਤਾ। ਸਤਿਗੁਰੂ ਜੀ ਆਪ ਜੀ ਨੇ ਦੋਨਾਂ ਬੱਚਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਦੇ ਦਾਤ ਬਖਸ਼ਿਸ਼ ਕਰਨੀ, ਹਰ ਮੈਦਾਨੇ ਜਵਾਨੇ ਫਤਿਹ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਕਿਰਪਾ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੋਨਾਂ ਬੱਚਿਆਂ ਦੇ ਸਿਰ ਤੇ ਮਿਹਰ ਪ੍ਰਿਆਪਤ ਰੱਖਣਾ, ਆਪ ਦੇ ਚਰਨਾਂ ਵਿੱਚ ਆਪ ਜੀ ਦਾ ਸ਼ੁਕਰਾਨਾ ਕੀਤਾ ਹੈ। ਸਤਿਗੁਰੂ ਜੀ ਮਹਾਰਾਜ ਆਪ ਜੀ ਨੇ ਆਪਣੀ ਬੋਧਾ ਨਿੱਘ ਬਖਸ਼ਦੇ ਰਹਿਣਾ, ਸਤਿਗੁਰੂ ਜੀ ਵਡਿਆਈਆਂ ਝੋਲੀ ਵਿੱਚ
ਪਾਉਣੀਆਂ, ਸਤਿਗੁਰ ਜੀ ਖੁਸ਼ੀਆਂ ਝੋਲੀ ਵਿੱਚ ਪਾਉਣੀਆਂ, ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀਆਂ ਨੇ, ਆਪ ਜੀ ਨੇ ਹਾਜ਼ਰੀਆਂ ਪ੍ਰਬੰਧ ਕਰਨੀਆਂ, ਸੰਤਾਂ ਦੇ ਸਿਰ 'ਤੇ ਮਿਹਰ ਪ੍ਰਯਾਸ ਰੱਖਣਾ, ਨਗਰ ਫੇਰੇ ਵਿੱਚ ਸੁੱਖ ਵਰਤਾਉਣਾ, ਵਾਹੀਆਂ ਕਮਾਈਆਂ ਵਿੱਚ ਵਾਧੇ ਕਰਨੇ, ਮਹਾਰਾਜ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤਾਂ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਭਨਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਘਟਾਵਾਂ ਦਰ ਪ੍ਰਵਾਨ ਕਰਨ, ਲੋਕ ਵੱਲੋਂ ਸਿਹਤ ਦੇ ਕਾਰਨੇ ਚੱਲਿਆ ਹੋਇਆ ਕਰਮ ਕਰਮ ਲੈ ਕੇ ਚਲਾਉਣਾ, ਸਤਿਗੁਰੂ ਜੀ ਭੋਗਾਂ ਦੇ ਉਪਰੰਤ ਆਪ ਜੀ ਨੂੰ ਸੋਹਣਾ ਪੋਸ਼ਾਕਾ ਸਾਹਿਬ ਦੋਨਾਂ ਬੱਚਿਆਂ ਵੱਲੋਂ ਪਹਿਨਾਇਆ ਗਿਆ, ਆਪ ਅੰਗੀਕਾਰ ਕਰ ਰਹੇ ਹੋ, ਸਤਿਗੁਰੂ ਜੀ ਕਿਰਪਾ ਕਰਕੇ ਦੋਨਾਂ ਬੱਚਿਆਂ ਦੇ ਲੋਕ ਪਰਲੋਕ ਵਿੱਚ ਪਰਦੇ ਕਜਨੇ, ਮਹਾਰਾਜ ਆਪ ਜੀ ਨੇ ਦਿਲ ਦੇ ਰਾਜ ਚੌਕਣੀ ਤਰੱਕੀ ਪਾਸ਼ਕਾਂ ਨੇ ਘਰ ਬਾਰ ਵਿੱਚ ਸੁੱਖ ਵਰਤਾਉਣਾ, ਆਪਸੀ ਭਾਈਚਾਰਾ ਪ੍ਰੇਮ ਦੋਨਾਂ ਪਰਿਵਾਰਾਂ ਵਿੱਚ ਇਤਫਾਕ ਰਸ ਚੜ੍ਹਦੀ ਕਲਾ ਦੀ ਦਾਤ ਪਾਸ਼ਕਾਂ ਨੇ, ਆਪ ਜੀ ਦੇ ਸ਼ੁਕਰਾਨੇ ਵਾਸਤੇ ਪਰਿਵਾਰ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਖ ਸਾਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਪ੍ਰਸ਼ਕਾਂ ਨੇ, ਬੇਅੰਤ ਸੰਗਤਾਂ ਵੱਲੋਂ ਬੇਅੰਤ ਮਾਇਆ ਦੇ ਖਜ਼ਾਨਿਆਂ ਵਿੱਚ ਆਏ ਖਜ਼ਾਨੇ ਭਰਪੂਰ ਕਾਲ ਕੰਟਕ ਦੂਰ ਸਤਿਗੁਰੂ ਜੀ ਕਿਰਪਾ ਕਰੋ, ਆਪਣੇ ਪਾਵਨ ਪੁੱਤਰ ਮੁਕਾਰਨ ਤੋਂ ਸ਼ੁਭ ਹੁਕਮਾਂ ਵਿੱਚ ਦਾਤ ਪ੍ਰਸ਼ਾਦ ਕਰਕੇ ਆਪਣੀਆਂ ਮਹਾਰਾਜ ਸੰਗਤਾਂ ਅਤੇ ਬੱਚਿਆਂ ਨੂੰ ਕਿਰਪਾਰਥ ਕਰੋ, ਪਾਵਨ ਪ੍ਰਮਾਨਾਂ 'ਤੇ ਚੱਲਦੀ ਸਮਾਧ ਪ੍ਰਸ਼ਕਾਂ ਨੇ ਉਪਰੰਤ ਕਾਲ ਯੁੱਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀ ਲਾਏ ਧਿਆਨਾਂ ਦੇ ਮਾਂ ਬਾਪ ਅਨੁਸਾਰ ਆਪ ਜੀ ਦੇ ਚਰਨਾਂ 'ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਦੇ ਚਰਨਾਂ ਵਿੱਚ ਗੋਦ ਵਿੱਚ ਮਹਾਰਾਜ ਦੀਵਾਨ ਸਜਾਉਣ ਦੀ ਆਗਿਆ ਬਖਸ਼ਕਾਂ ਨੇ, ਸਹੀ ਸੰਤ ਪਿਆਰੇ ਮਿਲੋ ਜਿਨ੍ਹਾਂ ਦੀ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸਾਹਿਬੇ ਕਮਾਲ ਸਾਹਿਬੇ ਜਮਾਲ ਚਬਰ ਛਤਰ ਤੱਕ ਦੇ ਮਾਲਕ
ਸਤਿਕਾਰ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲ ਪਾਸ ਸੱਜ ਬੈਠੀ ਪਰਮ ਸਤਿਕਾਰ ਜੋ ਸਾਧ ਸੰਗਤ ਜੀ ਵਿਭਾਗੀ ਹੋ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਭਾਈ ਸਾਹਿਬ ਭਾਈ ਵਿਸ਼ਾਲ ਪ੍ਰਭਾਕਰ ਸੁਪਤਨੀ ਲਾਭਪ੍ਰੀਤ ਕੌਰ ਆਨੰਦ ਕਾਰਜ ਹੋਣ ਦੀ ਖੁਸ਼ੀ ਦੇ ਅੰਦਰ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚ ਕਰਕੇ ਗੁਰੂ ਪਾਤਸ਼ਾਹ ਜੀ ਦੇ ਬਾਣੀ ਦੇ ਪ੍ਰਭਾਵ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਸੰਪੂਰਨਤਾ ਹੋਈ ਅਰਦਾਸ ਬੇਨਤੀ ਹੋਈ ਹੈ। ਦੋਨਾਂ ਬੱਚਿਆਂ ਨੇ ਮਹਾਰਾਜ ਜੀ ਦੇ ਚਰਨਾਂ ਵਿੱਚ ਅੰਮ੍ਰਿਤ ਬਾਣੀ ਦਾ ਜਲ ਛਕਣਾ ਕੀਤਾ ਹੈ। ਮਹਾਰਾਜ ਕਿਰਪਾ ਕਰਨ ਇਹਨਾਂ ਦੋਨਾਂ ਬੱਚਿਆਂ ਨੂੰ ਨਵੇਂ ਪਿੰਡਿਆਂ ਅਤੇ ਮਾਰਗ ਗ੍ਰਹਿਸਥ ਜੀਵਨ ਦੇ ਅੰਦਰ ਪੈਰ ਰੱਖਣਾ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰ ਇਹਨਾਂ ਨੂੰ ਖੁਸ਼ੀਆਂ ਦੇ ਨਾਲ ਨਿਵਾਜਣਾ ਕਰ। ਖੁਸ਼ੀਆਂ ਦੇ ਵਿੱਚ ਜਿੰਨੀ ਵੀ ਸੰਗਤ ਹਾਜ਼ਰ ਹੋ ਕਰਕੇ ਬੈਠਣਾ ਕੀਤੀ ਹੈ, ਗੁਰੂ ਮਹਾਰਾਜ ਕਿਰਪਾ ਕਰੇ ਸਭਨਾਂ ਦੀਆਂ ਝੋਲੀਆਂ ਖੁਸ਼ੀ ਨਾਲ ਭਰਨ, ਔਰ ਦੋਨਾਂ ਹੀ ਬੱਚਿਆਂ ਨੂੰ ਗੁਰੂ ਮਹਾਰਾਜ ਜੀ ਵੱਲੋਂ ਲੱਖ ਲੱਖ ਵਧਾਈਆਂ ਹੋਣ। ਹੁਣ ਗੁਰੂ ਮਹਾਰਾਜ ਜੀ ਦੇ ਪਾਵਨ ਸਥਾਨਾਂ ਦੇ ਥੱਲੇ ਦੀਵਾਨ ਹਾਲ 'ਚ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀ ਲਾਏ ਧਿਆਨਾਂ ਦੇ ਮਹਾਂਵਾਕ ਅਨੁਸਾਰ ਕੀਰਤਨ ਦੀ ਰਮਤਾ ਹੋਵੇਗੀ।
ਸਾਰੇ
ਤਿਲਕ ਪ੍ਰਮ ਮੋਕੀ ਆਪਣੇ ਪ੍ਰਭ ਪਾਇਆ, ਆਪਣੇ ਪ੍ਰਭ ਪਾਇਆ, ਜਨਮ ਮਰਨ ਦੁੱਖ ਕਾਟਿਆ ਸੁਖ ਕਾ ਥਾਨ ਪਾਇਆ, ਕਾਟੀ ਸਿਲਕ ਪ੍ਰਮ ਮੋਕੀ ਆਪਣੇ ਪ੍ਰਭ
चलो
ਬੇਨਤੀ ਸੁਣੋ ਮੇਰੇ ਮੀਤ
सुनो मेरे मीता।
करो बिनती सुनो मेरे मीता सुनो मेरे मीता सुनो मेरे मीता संत टहल की बेला संत टहल की बेला करो ਸਵਾਰਤਾ
दाल सीधा मांगो कियो हमरा खुशी करे नित जियो हमरा खुशी करे नित जियो हमरा खुशी करे नित जियो दाल सीधा मांगो कियो हमरा खुशी करे नित जियो हमरा खुशी करे नित जियो हमरा खुशी करे नित जियो जो जन तुमरी भगत करंते जो जन तुमरी भगत करंते तिनके काज सवारता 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 पनिया छादन नीका अनाज मांगो सत सीका अनाज मांगो सत सीका अनाज मांगो सत सीका पनिया छादन नीका अनाज मांगो सत सीका अनाज मांगो